जय साईं जी दी, जय साईं जी दी, जय बाबा मुराद छबड़ी जी, रब एक जय साईं जी। 786 चैनल दे नाल जुड़ी हुई हर नेक रूह नूं सलाम है, निघा स्वागत है। दाता जी तुहानूं चढ़दी कला च रखण, साईं जी मेरा भरे हाथ रखण। जे चैनल ते पहली वारी आए हो तो चैनल नूं सबसक्राइब जरूर करो, तो बैल आइकन नूं जरूर दबाओ ता कि तुहानूं आउण वाली वीडियो की जो अपडेट है वह हमेशा मिलती रहे। तो अज की जो गल करन जा रहे हैं कि साईं जी ते मुरीदां दा, साईं जी नाल एक वक्रा ही प्यार आ, वक्री मुहब्बत आ, साईं जी हर एक दे नाल नाल आ। और अज जो अपनी रहमत सांझी कर रहे ने उन्होंने नाम है मधु शर्मा, उन्होंने अपना ऑडियो बना के भेजा, तो मैं चाहुंदा कि तुसीं उन्हां दी ऑडियो दे राही ही उन्हां दे उत्ते जो रहमतां हुईआं उह सुणो, तो प्यार नाल सुणो, साईं जी दा नाम लैके उन्हां दे नाल जुड़ के सुणो। सो दाता जी सभ नूं चढ़दी कला च रखण, सभ नूं सलाम है, जय साईं जी दी। आओ सुणदे आ की कहिंदे ने मधु शर्मा जी। सब नूं सलाम है जी। जय पीरा दी, जय मस्ता दी, जय बाबा मुराद शाह दी, जय मेरे लाडी साईं दी, जय शीरे साईं दी। मैं लाडी साईं जी नूं मैं इदां ही बोलदी आ, मेरे लाडी साईं जी, ते जय मस्ता दी। मैं ये कहना चाहती है, मैं अमृतसर दी रहन वाली है, अमृतसर छियाटे दी रहन वाली है मैं। लेकिन मेरा बड़ा मन करदा सी 9 साल तो भाई मैं ना इन्हों का सुनती सी, लेकिन असी कदी नकोदर नहीं आए सी, नकोदर नहीं आए क्योंकि असी आर्मी दे विच रहे हैं सारी उम्र। आप बंगाल, उड़ीसा, बंगाल, चेन्नई दूर दूर जाते रहे असी, इस करके मन दे विच बाद च ही पता लगा भाई असी मैं मुराद शाह ते जाना ही जाना। एक दिन की होया, मेरी दोहतरी जलंधर रहिंदी है, मैं उन्होंने कहा मैं बाबा मुराद शाह ते देखना है, मैं वो देखिया नहीं है, मैं जाना है। तो अगो कहते मामी जी तुहानूं लै चलदे आ, कोई गल नहीं, आपां इत्थों ऑटो कर लैंदे आ। गड्डी तो नहीं सी भाई उस वक्त उन्हां दे घर, तो कहिंदे असीं ऑटो कर लैंदे, कोई गल नहीं। असी ऑटो किया, गर्मी का टाइम सी, ये 8 साल पहले की गल है, गर्मी का टाइम सी। इस वक्त मेरे आदमी शहीद हो गए है, तो 9 साल हो गए उन्होंने शहीद हो जाए ही, तो बहुत गर्मी सी। तो ऑटो वाला कहिंदा मैं 350 रुपया लवाँगा, पता नहीं मेरे 350 की तो कोई गल नहीं, लेकिन मेरे मन में यही सी भाई गर्मी बड़ी पैन रही है, जिमें कि बुलाया बुलावा नहीं आया ना सानू, जो बुलावा आना असं उदों ही जाना, असं उन्होंने तो पहले नहीं जा सकते। तो मैं कि नहीं गर्मी बड़ी है, मैं नहीं जाना। इदा करते करते 9 साल मतलब कि 8-9 साल निकल गए, 8 साल निकल गए। उस तो बाद मेरा मन बहुत करे भी मैं जाना है, करा की किदा जावा मैं, तो पर बुलावा नहीं आन दिया। जे असी उत्थे जांदे, मैं जलंधर 3 वारी साल दे विच 2-3 वारी जलंधर जांदी अपनी दोती कोल, लेकिन बुलावा नहीं आता। जो असी सलाह बनाते कोई ना कोई कारण हो जाता, तो बाबे ने सानू बुलाया ही नहीं। एक दिन की गल है भाई, ऐसे महीने दे 6 महीने की गल है, ऐसे महीने दी भाई साल दे विच 6 महीने की गल है। असी उत्थे गए किसी दे मतलब कि धमान ते, उत्थे मैं गल की अपनी दोतरी नूं, अज मेरा दिल बहुत करता पिया, कहिंदे कोई नहीं मामी जी गड्डी है साडी, आपां गड्डी लै जांदे आ चलदे मुराद शाह ते। आपां मुराद शाह जी ते चल गए। सानूं उत्थे जा के इन्नी खुशी मिली। मैं क्या देखो, सानूं अज बाबा जी ने बुलाया, इन्ने चिरा दे आपां जा रहे हैं, सानूं बहुत बाबा जी ने इन्ने चिरा दे नहीं बुला दे सी, अज सानूं बाबा जी ने बुला लिया, असीं खुशी घर आ गए। उस तो बाद इदा की लगन लगी, मैंने इदा की लगन लगी मैं कि करना भी फोन दे विच अपना इन्हों क्वालिया ही सुनी जानियाँ, क्वालिया ही सुनी जानियाँ। मेरे को ना स्मार्ट टीवी नहीं सी, वड्डा टीवी तो बहुत वड्डा लगा हुआ सी मेरे को, LCD जिहड़ी दीवारां ते लगती है LCD, लेकिन वो स्मार्ट नहीं सी। मेरी बेटी आई तो मैं क्या बेटा ये ना लगती है नहीं, मैनू स्मार्ट टीवी ला के दे के जा। कहिंदी मम्मी कोई नहीं, असी टीवी निकालता, और नवा टीवी सी मेरा वड्डा, लेकिन वो मैं वेचता, वो जगह पर मैं स्मार्ट टीवी लिया। मैं कि करना 24 घंटे ही बस 2 तो लैके 4:30 बजे तक मैं सुनती सी, उस तो बाद मैं नहीं सुनती ही। फिर मैं सवेरे क्वालिया 10:30 बजे तक, रात तक क्वालिया सुननी हाँ। एक दिन की होया बाबा जी, मेरे मैं कल्ली रहिंदी बेटा, मैं कल्ली रहिंदी है क्योंकि एक मेरा मकान कोठी है थोड़ी दूर ते, उत्थे मेरा बेटा नूं रहिंदे है, ते एक कोठी मेरी छियाटे दे विच है,
ਸ਼ੈਡ ਦੇ ਵਿੱਚ ਕੋਠੀ ਬਣਾਈ ਹੈ ਮੈਂ, ਮਤਲਬ ਡਬਲ ਸਟੋਰੀ, ਅਤੇ ਥੱਲੇ ਮੇਰੇ ਕਿਰਾਏਦਾਰ ਰਹਿੰਦੇ, ਉੱਪਰ ਮੈਂ ਇਕੱਲੀ ਸਾਰੀ ਬਿਲਡਿੰਗ ਦੇ ਵਿੱਚ ਇਕੱਲੀ ਰਹਿੰਦੀ ਹੈ। ਮੈਂ ਕੀ ਕੀਤਾ ਬਈ, ਇੱਦਾਂ ਹੀ ਤਾਲੇ ਬਹੁਤ ਮਾਰਦੀ ਹੈ, ਜਿਹੜੇ ਉੱਪਰ ਤਾਲੇ ਬਹੁਤ ਮੈਂ ਮਾਰਦੀ ਹੈ, ਮਤਲਬ ਕਿ 13 ਤਾਲੇ ਇੱਕ ਮਾਰਦੀ ਹੈ, 3 ਤਾਲੇ ਇੱਕ ਮਾਰਦੀ ਹੈ, ਇੱਕ ਮੋਟਾ ਤਾਲੇ ਇੱਕ ਮਾਰਦੀ ਹੈ। ਅਤੇ ਮੈਂ ਬਾਬਾ ਜੀ ਆ ਗਏ ਮੇਰੇ, ਲਾਡੀ ਸਾਈ ਜੀ ਆ ਗਏ, ਲਾਡੀ ਸਾਈ ਜੀ ਆ ਗਏ। 3 ਕੁ ਮਹੀਨੇ ਬਹੁਤ ਯਾਦ ਕੀਤਾ ਮੈਂ ਲਾਡੀ ਸਾਈ ਜੀ ਨੂੰ, ਅਤੇ ਉਹ ਆ ਗਏ। ਉਹ ਆ ਕੇ ਨਾ ਕਿੱਦਾਂ ਇਹ ਦਰਵਾਜ਼ੇ ਦੇ ਗੇਟ ਦੇ ਅੰਦਰ ਖੜ੍ਹੇ ਸੀ, ਅਤੇ ਮੇਰੀ ਬੈੱਲ ਵੱਜੀ ਹੈ, ਬਹੁਤ ਜ਼ੋਰ ਦੀ ਬੈੱਲ ਵੱਜੀ ਹੈ ਸੁਪਨੇ ਦੇ ਵਿੱਚ, ਅਤੇ ਬੈੱਲ ਵੱਜੀ ਹੈ ਅਤੇ ਮੈਂ ਫਟਾਫਟ ਬਾਹਰ ਨੂੰ ਚੱਲ ਗਈ ਹੈ। ਬਾਹਰ ਨੂੰ ਗਈ ਹੈ ਅਤੇ ਮੈਂ ਪੌੜੀਆਂ ਦੇ ਅੱਧੀਆਂ ਪੌੜੀਆਂ ਦੇ ਥੱਲੇ ਆ, ਅਤੇ ਮੈਂ ਕਿਹਾ ਇੱਦਾਂ ਉਹਨਾਂ ਨੇ ਮੇਰੇ ਵੱਲ ਮੂੰਹ ਉੱਪਰ ਨੂੰ ਕੀਤਾ। ਬੜੇ ਸਮਾਰਟ ਲੱਗਣ ਡੇ ਬਾਬਾ ਜੀ, ਬਹੁਤ ਸੋਹਣੇ, ਅਤੇ ਕੈਪ ਪਾਈ ਦੀ ਆ ਉਹਨਾਂ ਨੇ, ਹਰੇ ਰੰਗ ਦਾ ਕੁੜਤਾ, ਅਤੇ ਸਟਿੱਕ ਫੜੀ ਦੀ ਹੱਥ 'ਚ, ਅਤੇ ਪਜਾਮਾ ਪਾਏ ਦਾ ਚਿੱਟੇ ਰੰਗ ਦਾ। ਅਤੇ ਮੈਂ ਕਹਿੰਦੀ ਬਾਬਾ ਜੀ, ਨਹੀਂ ਬਾਬਾ ਜੀ ਨਹੀਂ ਕਿਹਾ ਮੈਂ, ਇੱਦਾਂ ਹੀ ਕਿਹਾ ਮੈਂ ਕਿਹਾ ਤੁਸੀਂ ਅੰਦਰ ਕਿੱਦਾਂ ਆ ਗਏ, ਮੈਨੂੰ ਇਹ ਦੱਸੋ ਪਹਿਲੇ ਤੁਸੀਂ ਅੰਦਰ ਕਿੱਦਾਂ ਆ ਗਏ। ਮੈਂ ਕਿਹਾ, ਅਤੇ ਉਹ ਮੇਰੇ ਵੱਲੋਂ ਵੇਖ ਕੇ ਹੱਸਣ ਲੱਗ ਪਏ। ਫਟਾਫਟ ਬੜੀ ਸਪੀਡ ਨਾਲ ਉਹਨਾਂ ਸਟਾਪ ਫਟਾਫਟ ਉੱਪਰ ਪੌੜੀਆਂ ਨੂੰ ਚੜ੍ਹ ਗਏ, ਅਤੇ ਮੈਂ ਡਰ ਗਈ। ਇਕੱਲੀ ਰਹਿੰਦੀ ਹੈ ਨਾ, ਮੈਂ ਕਦੇ ਅੰਦਰ ਨਹੀਂ ਕਿਸੇ ਨੂੰ ਆਉਣ ਦਿੰਦੀ, ਮੈਂ ਡਰਪੋਕ ਬਹੁਤ ਹੈ, ਅਤੇ ਮੈਂ ਅੰਦਰ ਨਹੀਂ ਕਿਸੇ ਨੂੰ ਆਉਣ ਦਿੰਦੀ। ਮੈਂ ਨਾ, ਮੈਨੂੰ ਨਹੀਂ ਪਤਾ ਉਸ ਵਕਤ, ਲੇਕਿਨ ਇਹ ਸੁਪਨੇ ਵਿੱਚ ਕੀ ਮੈਂ ਬੋਲਣ ਦੀ, ਉੱਦਾਂ ਤਾਂ ਮੈਂ ਬਾਬਾ ਜੀ ਆਉਂਦੇ ਅਤੇ ਮੈਂ ਤਾਂ ਉਹਨਾਂ ਦੇ ਪੈਰ ਹੀ ਫੜ ਲੈਣੇ ਸੀ, ਇਹ ਸੁਪਨੇ ਦੀ ਗੱਲ ਹੈ, ਕਿਉਂਕਿ ਡਰ ਮੇਰੇ ਅੰਦਰ ਬੈਠਾ ਹੋਇਆ। ਅਤੇ ਮੈਂ ਫਟਾਫਟ ਦਰਵਾਜ਼ਾ ਬੰਦ ਕਰਤਾ, ਦਰਵਾਜ਼ਾ ਬੰਦ ਕਰਤਾ, ਅਤੇ ਉਸ ਤੋਂ ਬਾਅਦ ਮੈਂ ਸੋਚਣ ਲੱਗ ਪਈ ਹੈ, ਅੱਜ ਤਾਂ ਮੇਰੇ ਸਾਈ ਆਏ ਸੀ, ਅਤੇ ਮੈਂ ਮਤਲਬ ਕਿ ਕਿੰਨਾ ਬੁਰਾ ਕੀਤਾ। ਅੱਛਾ, ਮੇਰੇ ਮਨ 'ਚ ਇਹੀ ਵਿਚਾਰ ਆਉਂਦਾ ਸੀ, ਮੈਂ ਗਲਤ ਕੀਤਾ, ਜੋ ਵੀ ਕੀਤਾ ਮੈਂ ਗਲਤ ਕੀਤਾ, ਪਰ ਮੈਨੂੰ ਦਰਸ਼ਨ ਦੇ ਗਏ ਆ। ਪਰ ਬਾਬਾ ਜੀ ਨੂੰ ਪਤਾ ਹੈ ਭਾਈ ਮੇਰਾ ਬੱਚਾ ਹੈ, ਚਾਹੇ ਕੁਛ ਵੀ ਹੈ, ਇੱਕ ਭਰਾ ਜਾਂਦੀ ਹੈ, ਡਰਦੀ ਹੈ, ਇਕੱਲੀ ਡਰਦੀ ਹੈ। ਅਤੇ ਮੈਂ ਫਿਰ ਬਾਬਾ ਜੀ ਕੋਲੋਂ ਮਾਫੀਆਂ ਮੰਗੀਆਂ ਕਾਫੀ ਚਿਰ, ਅਤੇ ਫਿਰ ਬਾਬਾ ਜੀ ਨੂੰ ਮੈਂ ਕਿਹਾ, ਬਾਬਾ ਜੀ ਤੁਸੀਂ ਮੈਨੂੰ ਦਰਸ਼ਨ ਦਿਓ, ਮੇਰਾ ਕੁੰਡਾ ਨਹੀਂ ਖੜਕਾਉਣਾ, ਅਤੇ ਨਾ ਤੁਸੀਂ ਬੈੱਲ ਵਜਾਉਣੀ ਹੈ, ਸਿੱਧਾ ਹੀ ਆ ਕੇ ਨਾ ਅੰਦਰ ਆ ਜਾਓ ਬਾਬਾ ਜੀ, ਸਿੱਧਾ ਹੀ ਅੰਦਰ ਆਉਣਾ, ਇੱਦਾਂ ਨਹੀਂ ਆਉਣਾ, ਅਤੇ ਮੈਨੂੰ ਪਤਾ ਵੀ ਨਾ ਲੱਗੇ ਹੈਂ। ਅਤੇ ਮੈਂ ਫਿਰ ਕਾਫੀ ਦੇਰ ਨਾ ਵੇਟ ਕਰਦੀ ਰਹੀ, ਮੈਨੂੰ ਬਾਬਾ ਜੀ ਦੇ ਦਰਸ਼ਨ ਹੋਣ, ਮੈਂ ਕਿਹਾ ਨਾਰਾਜ਼ ਹੋ ਗਏ ਆ। ਮੈਂ ਇੱਕ ਦਿਨ ਨਾ ਮਤਲਬ ਕਿ ਦੀਵਾਰ ਦੇ ਪਰਲੇ ਪਾਸੇ ਮੂੰਹ ਕਰਕੇ ਅਤੇ ਲੰਮੇ ਪਈ ਦੀ, 2 ਘੰਟੇ ਲਗਾਤਾਰ ਬੋਲਦੀ ਰਹੀ, ਸਾਈਂ ਜੀ ਤੁਸੀਂ ਮੈਨੂੰ ਦਰਸ਼ਨ ਦਿਓ, ਦਰਸ਼ਨ ਦਿਓ। ਉਹ ਨਾ ਮਤਲਬ ਕਿ ਮੈਂ ਥੱਕ ਗਈ, ਅਤੇ ਮੈਂ ਨਾ ਦੂਜੀ ਸਾਈਡ ਮੂੰਹ ਮੋੜ ਕੇ ਨਾ, ਮੈਂ ਜਿਵੇਂ ਏਸੀ ਵਾਲੇ ਪਾਸੇ ਮੂੰਹ ਕਰਕੇ ਜ਼ਿਆਦਾ ਸੁਣਦੀ ਹੈ, ਏਸੀ ਵਾਲੇ ਪਾਸੇ ਮੂੰਹ ਮੋੜ ਕੇ ਮੈਂ ਦੂਸਰੇ ਪਾਸੇ ਮੂੰਹ ਕਰ ਲਿਆ। ਜਦੋਂ ਮੈਂ ਦੂਸਰੇ ਪਾਸੇ ਮੂੰਹ ਕੀਤਾ, ਬੜੀ ਜ਼ੋਰਾਂ ਨਾਲ ਮੈਂ ਬੋਲੀ, ਮੈਂ ਕਿਹਾ ਸੁਣਦੇ ਸੁਣਦੇ ਤਾਂ ਹੈ ਨਹੀਂ ਸਾਈ ਮੇਰੀ ਗੱਲ, ਅਤੇ ਮੈਂ ਐਵੇਂ ਬੋਲੀ ਜਾਣ ਰਹੀ ਹੈ, ਅਤੇ ਅੱਖ ਤਾਂ ਮੇਰੀ ਲੱਗੀ ਨਹੀਂ ਹੈ ਮਾੜੀ ਜੀ, 2 ਸੈਕਿੰਡ ਦੇ ਵਿੱਚ ਮੇਰੀ ਅੱਖ ਲੱਗ ਗਈ, 2 ਸੈਕਿੰਡ 'ਚ ਅੱਖ ਲੱਗੀ, ਅਤੇ ਸਾਈ ਜੀ ਮੈਂ ਇਹ ਬੈੱਡ 'ਤੇ ਮਤਲਬ ਕਿ ਲੰਮੇ ਪਏ ਦੇ, ਪਰ ਮੈਂ ਨਹੀਂ ਦੇਖੇ, ਬੈੱਡ 'ਤੇ ਲੰਮੇ ਪਏ ਦੇ ਹੈ, ਹੈਂ। ਅਤੇ ਮੈਂ ਜਿਹੜੀ ਉੱਪਰ ਚਾਦਰ ਲੈਂਦੀ ਹੈ, ਇਹ ਠੰਡ ਲੱਗਦੀ ਹੈ ਨਾ, ਗਰਮੀਆਂ ਦਾ ਟਾਈਮ ਸੀ, ਠੰਡ ਲੱਗਦੀ ਹੈ, ਅਤੇ ਮੈਂ ਚਾਦਰ ਉੱਪਰ ਲੈਂਦੀ, ਅਤੇ ਮੈਂ ਉੱਠਦਾ ਸਾਰੀ ਜਦੋਂ ਮੈਂ ਉੱਠਦੀ ਹੈ ਚਾਦਰ ਤੈਅ ਕਰਦੀ ਹੈ ਸਭ ਤੋਂ ਪਹਿਲੇ, ਅਤੇ ਮੈਂ ਸੁਪਨੇ ਦੇ ਵਿੱਚ ਉੱਠ ਕੇ, 2 ਮਿੰਟ ਦੇ ਵਿੱਚ ਸੁਪਨਾ, ਜ਼ਿਆਦਾ ਲੰਬਾ ਨਹੀਂ ਸੀ, ਅਤੇ ਮੈਂ ਉੱਠ ਕੇ ਚਾਦਰ ਤੈਅ ਕਰਨ ਲੱਗ ਪਈ, ਅਤੇ ਨਾਲੇ ਮੈਂ ਬੋਲਿਆ ਮੈਂ ਕਿੰਨਾ ਚਿਰ ਦੀ ਸੁਪਨੇ 'ਚ ਬੋਲਣ ਲਈ, ਮੈਂ ਕਿੰਨਾ ਚਿਰ ਦੀ ਮੈਂ ਇਹਨਾਂ ਨੂੰ ਯਾਦ ਕਰਨ ਲਈ, ਮੇਰੀ ਸੁਣਦੇ ਉਹ ਲੰਮੇ ਪਏ ਅਤੇ ਇਹ ਤਾਂ ਬੋਲੇ ਹੈ, ਮੈਂ ਸੁਣਦਾ ਪਿਆ, ਮੈਂ ਸੁਣਦਾ ਪਿਆ, ਮੈਂ ਸੁਣਦਾ ਪਿਆ, 3 ਵਾਰੀ ਇਹਨਾਂ ਨੇ ਬੋਲਿਆ। ਮੈਂ ਫਟਾਫਟ ਉਹਨਾਂ ਵੱਲ ਵੇਖਿਆ, ਮੈਂ ਤੁਸੀਂ ਕਿੱਦਾਂ ਆ ਗਏ ਇੱਥੇ, ਮੈਂ ਕਿਹਾ, ਮੈਂ ਕਿਹਾ ਤੁਸੀਂ ਇੱਥੇ ਕਿੱਦਾਂ ਆ ਗਏ, ਬਾਹਰ ਤਾਂ ਤਾਲੇ ਲੱਗੇ ਦੇ ਆ, ਤੁਸੀਂ ਅੰਦਰ ਕਿੱਦਾਂ ਆ ਗਏ। ਮੈਂ ਇੱਦਾਂ ਫਿਰ ਬੋਲਤਾ ਉਹਨਾਂ ਨੂੰ, ਮੈਨੂੰ ਮਤਲਬ ਕਿ ਸੁਪਨੇ 'ਚ ਜੋ ਮੈਂ ਬੋਲ ਦਿੰਦੀ, ਕਿਉਂ ਮੈਂ ਡਰਪੋਕ ਬਹੁਤ ਹੈ, ਮੈਂ ਡਰਦੀ ਬਹੁਤ ਹੀ ਜ਼ਿਆਦਾ, ਸਾਈ ਮੇਰੇ ਨੂੰ ਪਤਾ ਮੈਂ ਡਰਦੀ ਹੈ, ਬਹੁਤ ਜ਼ਿਆਦਾ ਡਰਦੀ ਹੈ ਮੈਂ, ਬਹੁਤ ਜਿਹਨੂੰ ਕਹਿੰਦੇ ਆ। ਅਤੇ ਸਾਈ ਜੀ ਅੱਗੋਂ ਨਾ ਇੰਨੇ ਚਿਰ ਨੂੰ ਮੈਂ ਆਪਣਾ ਆਹ ਦਰਵਾਜ਼ਾ ਬਾਹਰ ਦਾ ਖੋਲ੍ਹਤਾ, ਆਪਣੇ ਰੂਮ ਦਾ ਦਰਵਾਜ਼ਾ ਖੋਲ੍ਹ ਕੇ, ਅਤੇ ਲੋਬੀ ਨੂੰ ਗਈ ਹੈ, ਲੋਬੀ ਨੂੰ ਮੈਂ ਗਈ ਹੈ, ਅਤੇ ਬਾਹਰ ਤੂਫਾਨ ਹਨੇਰੀ ਬਹੁਤ ਚੱਲਣ ਡਈ ਹੈ, ਅਤੇ ਮੈਂ ਇੱਕਦਮ ਉਹਨਾਂ ਨੇ ਮੈਨੂੰ ਮੇਰੀ ਹੀ ਸ਼ਕਲ ਦਿਖਾਤੀ, ਮੈਂ ਗੁਆਂਢ ਡਈ ਹੈ, ਮੈਂ ਜਿਵੇਂ ਘਰ ਦੇ ਵਿੱਚ ਗੂਣ ਪਾਇਆ ਹੁੰਦਾ ਨਾ, ਉੱਚਾ ਸਾਰਾ ਜੂੜਾ ਕਰਦੀ ਹੈ, ਮੈਂ ਤਾਂ ਗੂਣ ਪਾਉਂਦੀ, ਇੱਦਾਂ ਹੀ ਮੈਂ ਨਾ ਉੱਚਾ ਸਾਰਾ ਜੂੜਾ ਕੀਤਾ ਤਾ, ਅਤੇ ਗੂਣ ਪਾ ਕੇ ਇੱਕ ਲੇਡੀ ਸਾਣ ਡਈ ਹੈ, ਉਹਦੇ ਕੋਲ ਮੈਂ ਡਰ ਗਈ ਹੈ, ਮੇਰਾ ਹੋਕਾ ਨਿਕਲ ਗਿਆ ਇੱਕਦਮ, ਮੈਂ ਡਰ ਗਈ ਹੈ। ਅਤੇ ਮੈਂ ਕਿਹਾ ਹਾਂ ਇਹ ਤਾਂ ਮੈਂ ਹੀ ਹੈ, ਅਤੇ ਫਿਰ ਮੈਂ ਅੱਗੇ ਚੱਲ ਗਈ ਆ, ਅੱਗੇ ਚੱਲ ਗਈ, ਮੈਂ ਜਾਲੀ ਵਾਲਾ ਦਰਵਾਜ਼ਾ ਮਤਲਬ ਕਿ ਖੋਲ੍ਹਿਆ, ਅਤੇ ਜਾਲੀ ਵਾਲਾ ਦਰਵਾਜ਼ਾ ਬੰਦ, ਬੋਰਡ ਖੋਲ੍ਹਿਆ, ਬੋਰਡ ਖੋਲ੍ਹਿਆ, ਅਤੇ ਅੱਗੋਂ ਇੱਕ ਛੋਟਾ ਜਿਹਾ 2 ਸਾਲ ਦਾ ਬੱਚਾ
कि पौड़िया नू तां चढ़न रहा। मैं उहदे कोल भी डर गई, मैं क्या एक मतलब कि वह साई ने अपना रूप मतलब कि मैं साई को भी डर गई, मैं अपने आप को भी डर गई। साई जी ने कि छोटा जहा एक बच्चा बनाता 2 साल का, उन्होंने वाइट रंग की अद्धी बाह तो बिना बनैन पाई दी है तां चढ़न रहे। उन्होंने मोढ़े मैं देखे तो बैक साइड देखी उन्होंने सिर की, तो उपर चढ़ गया पूरा मेरिया पौड़िया से। पौड़िया तो मैं ताला मार के रख दी आ मेन उपर सब तो उपर। तो मैं क्या ये कि अंदर आ गया, मैं क्या ये उपर कि चढ़ गया, मैं क्या उपर चढ़िया तो बारहों बच्चे होर भी आएंगे, मैं क्या है उपर चढ़ जाएंगे बच्चे, मैं थले उतर, मैं क्या बहुत गुस्से ना मैं बोल दी, मैं थले उतर, मैं क्या तो थले मतलब कि मेरी थोड़ी जी अख हैन होंगी है वो थले उतर के फिर बैक साइड हो जाती ब्राउन। फिर उन्होंने छोटे बच्चे ने ब्राउन पाई दी है बनैन, पहले गया उपर वाइट फिर ब्राउन बनैन पाई दी उन्होंने, तो उतर थले नू मैं वेखती रह गई उन्होंने वाल। उदो तूफान भी तो नेरी तूफान तो बारिश आन डी बड़ी, तो पानी बड़ा इकट्ठा जिवें कमरे बारिश दे नाल हो गया। इन्नी चरण मेरी अख खोली तो मैं क्या अच्छा, मैं क्या अज फिर साई जी आए सी, लेकिन मैं फिर इदा बोली है, मैं किन्नी पागल है, मैं क्या मैं इदा बोल दी साई जी नू। तो मैं क्या साई जी मैनू माफ़ कर देना, साई जी मेरे को ना सुपने दे विच मैं की बोल दिंदी है मैनू नहीं पता लगता, जिवें तुसीं सिद्धा मैं तुहानू देखा तो मैं तो पैर ही तुहाडे फड़ लवांगी, तो इस तो उपर मैनू की चाहीदी है चीज़ मेरे साई जी मैनू मिल जाते, तो मैं सुपने विच साई जी बोल दिंदी है तो मैनू माफ़ कर देना। उस तो बाद साई जी अगले दिन ही आ गए। साई जी किदा आए भाई, मैं बोलिया भाई मतलब कि उन्होंने मैं कह दी है साई जी तुसी मतलब कि आए तो सी, लेकिन मैं घबरा गई, मैं डर गई, हूँ जो तुसी आना ना मैनू संगत दे नाल दर्शन दवो साई जी, जिहड़ी कि मैं डरा ना, बिल्कुल इदा दर्शन दवो मैनू संगत दे विच। तो मैं कली है घर, मैं डर जाती, कली डर जाती, मैं किसी अंदर नहीं वड़न दिंदी। तो फिर ना इन्ह ने उस जिहड़ा टाइम सी मैनू 3 बज के दोपहर नू आया सी, 3:45 के विच मतलब कि सुपना आन डिया सी 3:00 बस इन्ना कि टाइम सी। वो अगले दिन 3:45 फिर 19 ही मैनू सुपना आ गया। सुपना की आ गया भी बाहर इदा ही ना चारपाई लगाई दी है, तो मैं और उत्ते बैठी दी है चारपाई के उत्ते, तो चारपाई के उत्ते बैठी दी है, तो ग्राउंड है खुली, तो एक अली अहमद शाह जी जिन्होंने अपने पैरों पर चाह बनाई सी, तो उन्होंने उन्होंने भेजता मेरे साई ने उन्होंने भेजता, तो उन्होंने किदा भेजा तो वो पूरा एक रूम का रूम ही वड्डा सारा नाल ही चुके लाए, पूरा आंदिया मैं देखा पूरा रूम का रूम आ गया नीचे, आ गया। तो मैं क्या एक ही एकदम उपरों आया ना, मतलब कि आया भी कितों, बस ये नहीं है भाई थले आया उपरों जिमें आते है भगवान दिखाते हैं ना आते उदा उपरों कमरे का कमरा पूरा आया भी संगत बैठी हुई है, तो अली अहमद शाह जी ने हरे कपड़े पाए दे है चोला पाए दा, ते लुत्ता उन्हां दी संगत कुटन डई। तो मेरे वाल एक मुंडे ने देखा हले तक वो शकल भी मैंने याद है, उन्हें आऊँ करके मेरे वाल भी हस के देखण डिया, तो उन्हां दे बाकी संगत पूरी उन्हां दे आसे पासे उन्हां नूं सेवा करते लगी दी है। तो मैं क्या ऐ की चलो उन्हां दे उन्होंने आके थले बैठ के आ के उन्होंने अपना कमरे का कमरा थले जो रखता है ना मेरे सामने हवा भी उड़दा उड़दा आके मेरे सामने बिल्कुल सामने मेन बिल्कुल उत्थे रुक गया आके। जब मैं क्या ऐ की ते उस तो बाद साईं जी बोले है मैनू दर्शन कर लो, मैं अपने लाडी साईं दी शकल जानती शकल कह रही है सॉरी मैं वो जानती है आवाज़ जानती है क्योंकि 3 मेरे को आ चुके है, तो मैं उन्होंने आवाज़ हूँ पछाण लग पी है। तो साईं जी कहिंदे मतलब कि आप नहीं आए उन्होंने उन्होंने भेजा, तो मैं मैनू कहिंदे दर्शन कर लो, मैं जब उन्होंने दर्शन किया ना कर लो वो उन्होंने शकल नहीं मैंने नज़र आई उदा ही उन्होंने आवाज़ बोले भाई दर्शन करो, तो मैं दर्शन किए हाथ जोड़ते अगों हाथ जोड़ के तो मेरा मूँह थले में कर लिया हाथ जोड़ लिया, तो मैं जो अखा खोलिया मैनू आशीर्वाद देन डे बाबा जी आशीर्वाद देन डे है उन्होंने मतलब कि अखा चमक दिया पी है बहुत ज़्यादा क्योंकि वो मतलब कि बहुत स्मार्ट सी ना अली अहमद शाह जी, तो उन्हें अखा ना बिलिया बिलिया अखा ब्राउन पन च चमकन डी है,
ਤੇ ਮੈਂ ਉਹਨਾਂ ਦੇ ਦਰਸ਼ਨ ਕੀਤੇ। ਬਿਲਕੁਲ ਇੱਦਾਂ ਹੀ ਦਰਸ਼ਨ ਕਰਦੇ ਕਰਦੇ ਉਹਨਾਂ ਨੇ ਆਪਣਾ ਮਤਲਬ ਕਿ ਆਸ਼ੀਰਵਾਦ ਦਿੰਦੇ ਦਿੰਦੇ ਹੀ ਹੱਥ ਤਾਂ ਉਹਨੂੰ ਕੀਤਾ ਤਾਂ ਆਸ਼ੀਰਵਾਦ ਦੇਣ ਦੇ ਮੈਨੂੰ। ਜਦੋਂ ਉਹਨਾਂ ਨੇ ਆਸ਼ੀਰਵਾਦ ਦਿੱਤਾ ਨਾ ਤੇ ਦਿੰਦੇ ਦਿੰਦੇ ਉਹਨਾਂ ਵੱਲ ਵੇਖਦੀ ਰਹੀ ਆ, ਜਿਵੇਂ ਜਹਾਜ਼ ਨਹੀਂ ਚੜ੍ਹਦਾ ਜਿਵੇਂ ਮਤਲਬ ਕਿ ਕੋਈ ਚੀਜ਼ ਦਿਖਾਉਂਦੇ ਆ ਬਈ ਉੱਪਰੋਂ ਆਉਂਦੀ ਆ ਫਿਰ ਉੱਪਰ ਨੂੰ ਜਾਂਦੀ, ਇੱਦਾਂ ਹੀ ਉੱਪਰ ਨੂੰ ਮੇਰੇ ਸਾਹਮਣੇ ਉੱਪਰ ਨੂੰ ਚੱਲ ਗਏ, ਫਿਰ ਇੱਦਾਂ ਹੀ ਉੱਪਰ ਨੂੰ ਮਤਲਬ ਕਿ ਪੂਰੀ ਆਪਣਾ ਕਮਰੇ ਦਾ ਕਮਰਾ ਹੀ ਪੂਰਾ ਜਿਹੜਾ ਲੈ ਕੇ ਆਇਆ ਸੀ ਸੰਗਤ ਦੇ ਨਾਲ ਹੀ, ਸੰਗਤ ਦੇ ਨਾਲ ਹੀ ਉੱਪਰ ਨੂੰ ਲੈ ਗਏ। ਅਤੇ ਉਹ ਹੀ ਗੱਲ ਇਹਨਾਂ ਦੀ ਬੜੀ ਆ, ਰਹਿਮਤ ਹੈ। ਇੱਦਾਂ ਹੀ ਮੈਂ ਇੱਦਾਂ ਹੀ ਇਹਨਾਂ ਦੇ ਵਿੱਚ ਇੱਕ ਪਤੀਲਾ ਵੀ ਲਿਆਈ ਸੀ, ਬਹੁਤ ਵੱਡਾ ਸੀ ਉਹ ਪਤੀਲਾ। ਅਤੇ ਇੱਥੇ ਸੋਚਿਆ ਸੀ ਵੀ ਪੈਚਵੀਂ 'ਤੇ ਦਵਾਂ ਕਰਾਂਗੇ, ਲੰਗਰ ਲੂੰਗਰ ਲਗਾਵਾਂ ਕਰਾਂਗੇ ਪੈਚਵੀਂ 'ਤੇ, ਅਤੇ ਲਿਆਉਂਦੇ ਆ। ਫਿਰ ਬਾਅਦ 'ਚ ਇੱਦਾਂ ਹੀ ਸਲਾਹ ਬਦਲ ਗਈ ਸਾਰਿਆਂ ਦੀ, ਕੋਈ ਕਿਤੇ ਚਲ ਗਿਆ, ਕਹਿੰਦੇ ਉਹ ਇੰਗਲੈਂਡ ਚਲ ਗਿਆ, ਆਪਣਾ ਆਪਣਾ ਜਗ੍ਹਾ ਚਲ ਗਿਆ, ਇੱਦਾਂ ਹੀ ਕਹਿਣ ਲੱਗ ਪਏ। ਅਤੇ ਅਸੀਂ ਮੈਂ ਕਿਹਾ ਫਿਰ ਮੈਨੂੰ ਪਤੀਲਾ ਦੇ ਦਿਉ, ਫਿਰ ਅਸੀਂ ਮੈਂ ਪਤੀਲਾ ਕਿਤੇ ਚਾੜ੍ਹ ਦਵਾਂਗੀ। ਮੇਰਾ ਬੇਟਾ ਕਹਿਣ ਲੱਗਾ ਬਈ ਮੰਮੀ ਇੱਦਾਂ ਕਰੋ, ਉਹ ਪਤੀਲਾ ਨਾ ਤੁਸੀਂ ਆਪਣੇ ਸਾਹਮਣੇ ਛਿਆੜਾ ਸਾਹਿਬ ਉੱਥੇ ਚਾੜ੍ਹ ਦਿਉ। ਅਤੇ ਮੈਂ ਕਿਹਾ ਚੱਲ ਕੋਈ ਨਹੀਂ ਬੇਟਾ, ਉੱਥੇ ਚਾੜ੍ਹ ਦਵਾਂਗੀ। ਅਤੇ ਮੇਰਾ ਬੇਟਾ ਕਹਿੰਦਾ, ਮੈਂ ਕਿਹਾ ਫਿਰ ਉਹ ਪਤੀਲਾ ਜਿਹੜਾ ਮੈਂ ਨਾ ਕੀ ਸੋਚਿਆ ਸੀ, ਮੈਂ ਕਿਹਾ ਉਹ ਪਤੀਲਾ ਮੈਂ ਕਾਰ 'ਚ ਪਾ ਕੇ ਅਸੀਂ ਲੈ ਜਾਣਾ, ਅਤੇ ਆਪਾਂ ਲਾਡੀ ਸਾਈ ਦੇ ਦਰਬਾਰ 'ਤੇ ਇਹਦੇ 'ਚ ਮਤਲਬ ਕਿ ਨਿਆਜ਼ ਬਣਾ ਕੇ ਚੜ੍ਹਾ ਕੇ ਆਵਾਂਗੇ, ਅਤੇ ਪਤੀਲਾ ਉੱਥੇ ਚੜ੍ਹਾ ਕੇ ਆਵਾਂਗੇ। 100 ਕਿਲੋ ਪਾਣੀ ਪੈਂਦਾ ਸੀ ਉਹਦੇ 'ਚ, ਬੜਾ ਵੱਡਾ ਪਤੀਲਾ ਸੀ ਉਹ। ਅਤੇ ਮੈਂ ਕਿਹਾ ਨਿਆਜ਼ ਬਣਾ ਕੇ ਅਤੇ ਚੜ੍ਹਾ ਕੇ ਆਵਾਂਗੇ, ਉੱਥੇ ਜਾਵਾਂਗੇ, ਸਾਰਾ ਦਿਨ ਲਗਾ ਕੇ ਆਵਾਂਗੇ, ਕੋਈ ਨਹੀਂ। ਉਸ ਤੋਂ ਬਾਅਦ ਮੇਰਾ ਬੇਟਾ ਕਹਿਣ ਲੱਗਾ, ਮੰਮੀ ਇੱਥੇ ਛਿਆਟਾ ਸਾਹਿਬ ਚੜ੍ਹਾ ਦਿਉ, ਉੱਥੋਂ ਕੋਈ ਹੋਰ ਚੀਜ਼ ਚੜ੍ਹਾ ਦੇਣਾ। ਅਤੇ ਮੈਂ ਕਿਹਾ ਹਾਂ ਠੀਕ ਹੈ ਬੇਟਾ, ਇੱਥੇ ਚੜ੍ਹਾ ਦਿੰਦੀ ਆ, ਕੋਈ ਗੱਲ ਨਹੀਂ। ਅਤੇ ਅੱਗੋਂ ਮੈਂ ਬੇਟੇ ਨੂੰ ਨਾ ਥੋੜ੍ਹਾ ਜਿਹਾ ਗੁੱਸਾ ਜਿਹਾ ਆ ਗਿਆ, ਮੈਂ ਕਿਹਾ ਬੇਟਾ ਫਿਰ, ਕਹਿੰਦਾ ਉੱਥੇ ਜਾ ਕੇ ਨਾ ਇੱਕ ਪਤਲੀ ਜਿਹੀ ਕੜਾਹੀ, ਛੋਟੀ ਜਿਹੀ ਕੜਾਹੀ ਲੈ ਲੈਣਾ, ਉਹ ਚੜ੍ਹਾ ਦੇਣਾ, ਚਾਹੇ ਪਤੀਲਾ ਛੋਟਾ ਜਿਹਾ ਲੈ ਲੈਣਾ, ਉਹ ਚੜ੍ਹਾ ਦੇਣਾ। ਅਤੇ ਮੈਂ ਕਿਹਾ ਕਿਉਂ ਛੋਟਾ ਕਿਉਂ ਲੈਣਾ, ਮੈਂ ਕਿਹਾ ਅਸੀਂ ਵੱਡਾ ਲਵਾਂਗੇ ਅਤੇ ਅਸੀਂ ਵੱਡਾ ਚੜ੍ਹਾ ਕੇ ਆਵਾਂਗੇ। ਅਤੇ ਅੱਗੋਂ ਮਤਲਬ ਕਿ ਜਿਵੇਂ ਬੱਚੇ ਆ ਗੱਲਾਂ ਕਰਦੇ, ਮੰਮੀ ਸਾਨੂੰ ਪੀਰਾਂ ਨੇ ਕੀ ਦਿੱਤਾ, ਮੈਂ ਕਿਹਾ ਕਿਉਂ, ਮੈਂ ਕਿਹਾ ਇੱਦਾਂ ਤੋਂ ਬੋਲਦਾ, ਪੀਰਾਂ ਨੇ ਕੀ ਦਿੱਤਾ, ਕਿਉਂ ਪੀਰ ਕਿਉਂ ਨਹੀਂ ਦਿੰਦੇ ਸਾਨੂੰ, ਸਭ ਕੁਝ ਪੀਰ ਹੀ ਦਿੰਦੇ। ਅਤੇ ਮੈਂ ਕਿਹਾ ਇੱਦਾਂ ਦੀਆਂ ਗੱਲਾਂ ਨਾ ਕਰੇ, ਮੈਂ ਕਿਹਾ ਉਹ ਮਤਲਬ ਕਿ ਪਤਾ, ਮੈਂ ਕਿਹਾ ਬੇੜਾ ਗਰ ਕਰ ਦਿੰਦੇ ਆ ਜਦੋਂ ਅਸੀਂ ਉਹਨਾਂ ਦੇ ਮਤਲਬ ਕਿ ਬੁਰਾ ਭਲਾ ਕਹਿੰਦੇ ਆ, ਅਤੇ ਮੈਂ ਕਿਹਾ ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ। ਅਤੇ ਇੱਦਾਂ ਕਹਿ ਕੇ ਨਾ ਮੈਂ ਤਾਂ ਉਹ ਮੈਨੂੰ ਨਾ ਉਲਟਾ ਪੁਲਟਾ ਬੋਲਣ ਲੱਗ ਪਿਆ ਮੇਰਾ ਬੇਟਾ, ਮੈਂ ਰੋਣ ਲੱਗ ਪਈ। ਮੈਂ ਕਿਹਾ ਮੇਰੇ ਤੋਂ ਲਾਡੀ ਸਾਈ ਨੂੰ ਇੱਦਾਂ, ਮੈਂ ਉਹਨਾਂ ਨੂੰ ਲਾਡੀ ਸਾਈ ਜੀ ਨੂੰ, ਮੈਂ ਮਤਲਬ ਕਿ ਮਰਾਜ ਸ਼ਾਹ ਜੀ ਨੂੰ ਜਿਵੇਂ ਮੱਥਾ ਟੇਕਦੀ ਹੈ, ਅਤੇ ਲਾਡੀ ਸਾਈ ਨੂੰ ਮੈਂ ਇਹ ਕਹਿੰਦੀ ਮੇਰੇ ਲਾਡੀ ਸਾਈ ਜੀ। ਅਤੇ ਮੈਂ ਕਿਹਾ ਤੂੰ ਮੇਰੇ ਲਾਡੀ ਸਾਈ ਨੂੰ ਇੱਦਾਂ ਬੋਲਦਾ, ਅਤੇ ਸਾਈਆਂ ਨੂੰ ਇੱਦਾਂ ਬੋਲਿਆ ਤੂੰ, ਅਤੇ ਮੈਂ ਰੋਣ ਲੱਗ ਪਈ ਹੈ ਸੱਚੀ ਮੁੱਚੀ। ਰਾਤੀ ਮੈਂ ਰੋਈ ਆ, ਬੜਾ ਰੋਈ ਹੈ ਨਾ, ਅਤੇ ਮੈਨੂੰ ਮਤਲਬ ਕਿ ਉਹ ਜਿਹੜਾ ਪਤੀਲਾ ਸੀ ਉਹ ਤਾਂ ਮੈਨੂੰ ਇੱਕ ਦਿਨ ਪਹਿਲੇ ਗਿਆ, ਉਹ ਤਾਂ ਮੈਂ ਚੜ੍ਹਾ ਦਿੱਤਾ, ਅਤੇ ਮੈਂ ਰੋਈ ਬੜਾ ਉੱਦਾਂ। ਫਿਰ ਮੈਨੂੰ ਸੁਪਨੇ ਦੇ ਵਿੱਚ ਆਏ, ਅਤੇ ਮੈਂ ਕਿੱਦਾਂ ਬੈਠੀ ਦੀ ਲੇਟੀ ਪਈ ਹੈ, ਮੈਂ ਪਾਸਾ ਪਲਟਿਆ, ਅਤੇ ਮੇਰੇ ਮਨ 'ਚ ਵਿਚਾਰ ਆਇਆ ਮੇਰਾ ਬੇਟਾ ਰਾਤੀ ਕਿੰਨਾ ਬੋਲਿਆ ਸੀ ਮੈਨੂੰ। ਅਤੇ ਮੈਨੂੰ ਮੇਰੇ ਬੈੱਡ ਦੇ ਕੋਲ ਖਲੋ ਕੇ ਮਤਲਬ ਕਿ ਉਹਨਾਂ ਦੀ ਆਵਾਜ਼ ਆਈ ਮੈਨੂੰ, ਕਹਿੰਦੇ ਪਤੀਲਾ ਤੁਹਾਡਾ ਚੜ੍ਹ ਗਿਆ ਜੀ, ਪਤੀਲਾ ਉੱਥੇ ਚੜ੍ਹ ਗਿਆ ਤੁਹਾਡਾ। ਹੁਣ ਮਤਲਬ ਕਿ ਉਹਨਾਂ ਨੇ ਕਿਹਾ ਵੀ ਤੁਸੀਂ ਰੋਵੋ ਨਾ, ਪਤੀਲਾ ਤੁਹਾਡਾ ਨਕੋਦਰ ਹੀ ਚੜ੍ਹ ਗਿਆ, ਤਾਂ ਕੋਈ ਗੱਲ ਹੀ ਨਹੀਂ। ਦੇਖੋ ਮੇਰੇ ਸਾਈ ਦੀਆਂ ਕਿੰਨੀਆਂ ਰਹਿਮਤ ਹੈ, ਦੇਖੋ ਹੈ, ਬਹੁਤ ਰਹਿਮਤ ਹੈ ਮੇਰੇ ਸਾਈ ਦੀਆਂ। ਮੈਨੂੰ ਮਤਲਬ ਕਿ ਕਦੀ ਵੀ ਨਿਰਾਸ਼ ਨਹੀਂ ਹੋਣ ਦਿੰਦੇ, ਮੇਰਾ ਇੰਨਾ ਮਨ ਲੱਗਾ ਤਾ, ਹੁਣ ਮੈਂ ਇਕੱਲੀ ਰਹਿੰਦੀ ਹੈ ਅਤੇ ਮੈਂ ਸਾਈ ਸਾਈ ਕਰਦੀ ਰਹਿੰਦੀ ਹੈ, ਸਾਈ ਸਾਈ ਕਰਦੀ ਰਹਿੰਦੀ, ਸਾਈ ਮੇਰੇ ਨਾਲ ਹੀ ਰਹਿੰਦੇ ਹੈ ਬਸ ਹੈ। ਅਤੇ ਬਹੁਤ ਰਹਿਮਤ ਹੈ ਉਹਨਾਂ ਦੀਆਂ ਮੇਰੇ ਉੱਪਰ, ਬਹੁਤ ਜ਼ਿਆਦਾ ਰਹਿਮਤ ਹੋਈ ਦੀ ਹੈ ਉਹਨਾਂ ਨੇ। ਇੱਥੋਂ ਤੱਕ ਕਿ ਮੇਰਾ ਜਵਾਈ ਮਤਲਬ ਕਿ ਗਿਆ ਤਾ ਬਾਹਰਲੇ ਇੰਗਲੈਂਡ, ਅਤੇ ਬੇਟੀ ਨੇ ਵੀ ਚਲ ਜਾਣਾ, ਅਤੇ ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ ਬਈ ਮੈਂ ਪਾਸਪੋਰਟ ਬਣਾਵਾਂਗੀ। ਅਤੇ ਮੈਂ ਆਪਣੇ ਮਤਲਬ ਕਿ ਬੇਟੇ ਨਾਲ ਨਾਰਾਜ਼ੀ ਹੋ ਗਈ, ਉਹਨਾਂ ਨੇ ਕੀ ਕੀਤਾ, ਨਾਰਾਜ਼ ਹੋ ਗਈ ਅਤੇ ਬਸ ਫਟਾਫਟ ਮੇਰਾ ਪਾਸਪੋਰਟ ਉਹਨਾਂ ਨੇ ਦੇ ਦਿੱਤਾ। ਹੌਲੀ ਹੌਲੀ ਉਹਨਾਂ ਨੇ ਸਭ ਕੁਛ ਕੰਮ ਕਰਦੇ ਨੇ, ਸਾਰੇ ਕੰਮ ਕਰਦੇ ਨੇ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਮੇਰੇ ਲਾੜੀ ਸਾਈ ਦੀ, ਜੈ ਮਰਾਜ ਸਾਈ ਦੀ। ਮੇਰਾ ਬੜਾ ਹੀ ਦਿਲ ਕਰੇ ਬਈ ਮੈਂ ਨਾ, ਬਾਬਾ ਜੀ ਦਾ ਜਨਮ ਦਿਨ ਆ ਗਿਆ, 26 ਸਤੰਬਰ ਨੂੰ ਜਨਮ ਦਿਨ ਆ ਗਿਆ, ਅਤੇ ਹੁਣ ਮਤਲਬ ਕਿ ਮੇਰਾ ਦਿਲ ਕਰੇ ਕੇਕ ਘਰ ਕੱਟਾ, ਕੇਕ ਬਾਬਾ ਜੀ ਦਾ ਪਹਿਲੇ ਦਿਲ ਮਨ ਇਹ ਕਰੇ। ਅਤੇ ਬੇਟੀ ਥੋੜ੍ਹੇ ਦਿਨ ਹੋਏ ਪਹਿਲੇ ਗਈ ਸੀ ਘਰੋਂ, ਕਹਿੰਦੀ ਮੰਮੀ ਮੈਂ ਤਾਂ ਆ ਨਹੀਂ ਸਕਦੀ। ਅਤੇ ਮੈਂ ਕਿਰਾਏਦਾਰਾਂ ਨੂੰ ਮੈਂ ਕਿਹਾ ਕੀ ਬੁਲਾਉਣਾ, ਅਤੇ ਕੇਕ ਵੀ ਬਾਬਾ ਜੀ ਦਾ ਕੱਟਣਾ, ਅਤੇ ਕੀ ਕਰਾਂ ਮੈਂ, ਇੱਦਾਂ ਬੋਲ ਸੋਚਿਆ ਮੈਂ ਆਪਣੇ ਮਨ 'ਚ, ਬੜਾ ਹੀ ਮਤਲਬ ਕਿ ਸੋਚਿਆ। ਫਿਰ ਮੈਂ ਕਿਹਾ ਬਾਬਾ ਜੀ ਬਹੁਤ ਮਨ ਕਰਦਾ ਸੀ ਕੇਕ ਕੱਟਣ 'ਤੇ,
ਤੇ ਚਲੋ ਇਹ ਸਾਡੇ ਨਾ ਇੱਕ ਅੰਬਰਸਰ ਦੇ ਵਿੱਚ ਤਾਰਾਂ ਵਾਲੇ ਪੁੱਲ ਦੇ ਥੱਲੇ ਵੀ ਆ ਬਾਬਾ ਜੀ ਸਾਡੇ ਇਮਰਾਜ ਸ਼ਾਹ ਅਤੇ ਲਾਡੀ ਸਾਈ ਦਾ ਨੇ ਬਣਿਆ ਦਾ ਅਤੇ ਮੈਂ ਕਿਹਾ ਬਾਬਾ ਜੀ ਨਹੀਂ ਤਾਂ ਫਿਰ ਮੈਂ ਉੱਥੇ ਆ ਜਾਵਾਂਗੀ ਕੇਕ ਲੈ ਕੇ ਅਤੇ ਉੱਥੇ ਨਾਲੇ ਚਲੋ ਵੰਡ ਵੀ ਖਾਧਾ ਵੀ ਜਾਏਗਾ ਸਾਰਿਆਂ ਨੂੰ ਦੇ ਦੂ ਦੇਵਾਂਗੇ ਨਾਲੇ ਅਤੇ ਚੜ੍ਹਾ ਦੇਵਾਂਗੇ ਉੱਥੇ ਅਤੇ ਮੈਂ ਕਿਹਾ ਚਲੋ ਠੀਕ ਹੈ ਅਤੇ ਉਸ ਤੋਂ ਥੋੜ੍ਹੇ ਦਿਨ ਪਹਿਲੇ ਨਾ ਜੇਠਾ ਵੀਰਵਾਰ ਆ ਗਿਆ ਅਤੇ ਜੇਠੇ ਵੀਰਵਾਰ ਮੈਨੂੰ ਉਹਨਾਂ ਨੇ ਨਾ ਮਤਲਬ ਕਿ ਬੁਲਾ ਲਿਆ ਬਾਬਾ ਜੀ ਨੇ ਮੈਂ ਸੋਚਦੀ ਸੀ ਬਈ ਅੱਗੇ ਗਰਮੀ ਬੜੀ ਸੀ ਹੁਣ ਥੋੜ੍ਹੀ ਜਿਹੀ ਮੌਸਮ ਚੇਂਜ ਹੋ ਗਿਆ ਅਤੇ ਮੈਂ ਗਰਮੀ ਵਿੱਚੋਂ ਬਾਹਰ ਨਹੀਂ ਨਿਕਲਦੀ ਕਦੀ ਵੀ ਨਹੀਂ ਨਿਕਲਦੀ ਮੈਂ ਆਪਣੇ ਰੂਮ 'ਚ ਠੰਡੇ ਰੂਮ 'ਚ ਹੀ ਰਹਿੰਦੀ ਹਾਂ ਬਸ ਏ ਸੀ ਵਾਲੇ ਰੂਮ 'ਚ ਬਾਹਰ ਬਹੁਤ ਘੱਟ ਨਿਕਲਦੀ ਆ ਅਤੇ ਮੈਂ ਕਿਹਾ ਹੁਣ ਮੌਸਮ ਠੀਕ ਹੋਣ ਡਿਆ ਅਤੇ ਮੈਂ ਚੱਲ ਜੇਠੇ ਵੀਰਵਾਰ ਹੋਣ ਦੀ ਹੈ ਮੈਂ ਜੇਠੇ ਵੀਰਵਾਰ 2 ਵਜੇ ਘਰੋਂ ਨਿਕਲ ਗਈ ਨੇ ਉਸ ਵਕਤ 2 ਵਜੇ ਨਹੀਂ ਨਿਕਲੀ ਉਸ ਵਕਤ 6 ਵਜੇ ਨਿਕਲੀ ਸੀ 6 ਵਜੇ ਨਿਕਲੀ ਅਤੇ ਜਾਂਦੇ ਜਾਂਦੇ ਉੱਥੇ ਮੈਂ ਬਹਿ ਗਈ ਜਾ ਕੇ ਹਨੇਰਾ ਤਾਂ ਪੈਣ ਲੱਗ ਪਿਆ ਹੁਣ ਅਤੇ 8 ਵੱਜ ਗਏ ਮੈਨੂੰ ਉੱਥੇ ਬੈਠੀ ਵੀ ਥੋੜ੍ਹਾ ਚਿਰ 8 ਵੱਜ ਗਏ ਅਤੇ ਉਹਦੇ ਲਾਗੇ ਥੋੜ੍ਹੀ ਦੂਰ ਮੇਰੀ ਬੇਟੀ ਦਾ ਮਤਲਬ ਕਿ ਘਰ ਹੈ ਮੈਂ ਉੱਥੋਂ ਆਟੋ ਪਕੜਿਆ ਬੇਟੀ ਵੱਲ ਚੱਲ ਗਈ 2 ਆਟੋ ਪਕੜੇ ਅਤੇ ਬੇਟੀ ਵੱਲ ਚੱਲ ਗਈ ਅਤੇ 3 ਦਿਨ ਬੇਟੀ ਵੱਲ ਰਹੀ ਮੈਨੂੰ ਬਾਬਾ ਜੀ ਨੇ ਘਰੋਂ ਬਾਹਰ ਕੱਢਤਾ ਕਦੀ ਮੈਂ ਆਪਣੀ ਬੇਟੀ ਦੇ ਘਰ ਕਦੀ ਰਾਤ ਨਹੀਂ ਰਹੀ ਅੱਜ ਤੱਕ ਮੇਰੀ ਬੇਟੀ ਦੇ ਵਿਆਹ ਨੂੰ 9-10 ਸਾਲ ਹੋਣ ਲੱਗੇ ਮੈਂ ਕਦੀ 10 ਸਾਲ ਹੋ ਗਏ ਮੈਂ ਕਦੀ ਉਹਦੇ ਘਰ ਨਹੀਂ ਰਹੀ ਅੱਜ ਤੱਕ ਜਾ ਕੇ ਇੱਕ ਰਾਤ ਨਹੀਂ ਕੱਟੀ ਅਤੇ ਉਹ ਹਨੇਰਾ ਕਾਫੀ ਪੈ ਗਿਆ ਬੇਟੀ ਕਹਿੰਦੀ ਮੰਮੀ ਤੁਸੀਂ ਮੇਰੇ ਵੱਲ ਆ ਜਿਓ ਅਤੇ ਬੇਟੀ ਮੇਰੀ ਬਾਹਰ ਵੇਟ ਕਰਨ ਡਈ ਕਹਿੰਦੀ ਮੰਮੀ ਬਹੁਤ ਡਰਦੇ ਆ ਹਨੇਰਾ ਬਹੁਤ ਪੈ ਗਿਆ 8:30-8:15 ਵਜੇ ਹਨੇਰਾ ਤਾਂ ਬਹੁਤ ਜ਼ਿਆਦਾ ਸੀ ਅਤੇ ਮੰਮੀ ਬਹੁਤ ਡਰਦੇ ਆ ਅਤੇ ਉਹ ਗੇਟ ਦੇ ਕੋਲ ਖੜ੍ਹੀ ਹੋ ਕੇ ਅਤੇ ਵੇਖਣ ਮੈਨੂੰ ਬਈ ਮੰਮੀ ਹਲੇ ਆਏ ਨਹੀਂ ਕੀ ਕਰਾਂ ਮੈਂ ਅਤੇ ਜਦ ਮੈਂ ਆਈ ਤਾਂ ਹਨੇਰਾ ਬਹੁਤ ਕੁੱਪ ਘੇਰ ਅਤੇ ਕਹਿੰਦੇ ਮੰਮੀ ਸਾਨੂੰ ਆਪਾਂ ਤਾਂ ਡਰਨ ਡੇ ਸੀ ਤੁਸੀਂ ਆਏ ਨਹੀਂ ਅਤੇ ਮੈਂ ਕਿਹਾ ਉੱਥੇ ਮੈਂ ਕਿਹਾ ਬੜੀ ਭੀੜ ਸੀ ਡੋਲੀ ਬਹੁਤ ਭੀੜ ਸੀ ਉੱਥੇ ਮੈਂ ਆਪਣੀ ਬੇਟੀ ਨੂੰ ਬੋਲਿਆ ਡੋਲੀ ਭੀੜ ਬੜੀ ਸੀ ਇਸ ਕਰਕੇ ਮੈਨੂੰ ਥੋੜ੍ਹਾ ਟਾਈਮ ਲੱਗ ਗਿਆ ਠੀਕ ਹੈ ਉਹ ਕਹਿਣ ਲੱਗੀ ਮੰਮੀ ਹੁਣ ਤੁਸੀਂ ਆਏ ਹੋ ਨਾ ਅਤੇ 2 ਦਿਨ ਰਹਿ ਲਓ 2-3 ਦਿਨ ਰਹਿ ਲਓ ਅਤੇ ਜਲੰਧਰ ਮੇਰੀ ਨਨਾਣ ਦੀ ਕੁੜੀ ਜਿਹੜੀ ਰਹਿੰਦੀ ਹੈ ਅਤੇ ਕਹਿੰਦੀ ਦੀਦੀ ਕੋਲ ਚਲ ਜਾਣਾ ਤੁਸੀਂ ਅਤੇ ਮੈਂ ਹੀ ਕਿਹਾ ਮੈਂ ਕਿਹਾ ਮੇਰਾ ਬੜਾ ਮਨ ਕਰਦਾ ਪਿਆ ਮਰਾਸ਼ਾ 'ਤੇ ਜਾਣ 'ਤੇ ਨਕੋਦਰ ਕਹਿੰਦੀ ਮੰਮੀ ਤੁਸੀਂ ਨਾ ਰਹੋ 3 ਦਿਨ ਹੋਣ ਮੇਰੇ ਘਰ ਅਤੇ 2-3 ਦਿਨ ਦੀਦੀ ਕੋਲ ਰਹਿ ਲਿਓ ਜਾ ਕੇ 1-2 ਦਿਨ ਉਹਨਾਂ ਨੇ ਮੈਨੂੰ ਜੇਠੇ ਵੀਰਵਾਰ ਘਰੋਂ ਬਾਹਰ ਕੱਢਿਆ ਹਿਸਾਬ ਲਾ ਲਓ ਅਤੇ ਉਹਨਾਂ ਨੇ ਕਿਹਾ ਵੀ ਚਲੋ ਨਕੋਦਰ ਤੁਹਾਨੂੰ ਦਿਖਾ ਕੇ ਲਿਆਉਂਦੇ ਆ ਆਪਣਾ ਰੌਣਕ ਮੇਲਾ ਅਤੇ 26 ਤਰੀਕ ਨੂੰ ਆਪਾਂ ਸਵੇਰੇ 6 ਵਜੇ ਮੈਂ ਅਤੇ ਮੇਰੀ ਮਤਲਬ ਕਿ ਨਨਾਣ ਦੀ ਲੜਕੀ 2-3 ਸਾਡੀ ਆਪਾਂ ਚੱਲ ਗਈ ਆ ਉੱਥੇ ਆਪਾਂ ਇੱਦਾਂ ਹੀ ਸਭ ਤੋਂ ਪਹਿਲੇ ਆਪਾਂ ਲਾਲ ਬਾਦਸ਼ਾਹ 'ਤੇ ਗਏ ਫਿਰ ਆਪਾਂ ਉੱਥੇ ਗਏ ਬਾਪੂ ਬ੍ਰਹਮ ਜੋਗੀ ਦੇ ਡੇਰੇ ਗਏ ਫਿਰ ਆਪਾਂ ਮਤਲਬ ਕਿ ਬਾਬਾ ਮਹਾਰਾਜ ਸ਼ਾਹ 'ਤੇ ਆਏ ਅਸੀਂ ਬਹੁਤ ਆਨੰਦ ਮਾਰਿਆ ਕੇਕ 'ਤੇ ਮੈਂ ਕਿਹਾ ਉੱਥੋਂ ਲੱਲਾ ਕੇ ਬਾਜ਼ਾਰ ਵਿੱਚੋਂ ਐਡੀ ਦੂਰੋਂ ਆਪਾਂ ਕਿੱਥੋਂ ਕੇਕ ਲੈ ਕੇ ਜਾਣਾ ਬਾਹਰੋਂ ਅਸੀਂ ਮੈਨੂੰ ਨਹੀਂ ਪਤਾ ਸੀ ਉਸ ਬਾਜ਼ਾਰ ਦੇ ਵਿੱਚੋਂ ਕੇਕ ਨਹੀਂ ਮਿਲਦਾ ਅਤੇ ਮੈਂ ਕਿਹਾ ਅਸੀਂ ਕੇਕ ਉੱਥੋਂ ਲੱਲਾ ਕੇ ਜਾ ਕੇ ਕੋਈ ਨਹੀਂ ਉੱਥੋਂ ਅਸੀਂ ਪੁੱਛਿਆ ਮੈਂ ਕਿਹਾ ਕੇਕ ਇੱਥੋਂ ਮਿਲ ਜਾਏਗਾ ਕਹਿੰਦੇ ਨਹੀਂ ਉਹ ਤੁਹਾਨੂੰ ਉੱਥੇ ਬਾਜ਼ਾਰ ਵਿੱਚ ਜਾ ਕੇ ਲੈ ਕੇ ਆਉਣਾ ਪੈਣਾ ਦੂਰ ਅਤੇ ਮੈਂ ਕਿਹਾ ਹਾਏ ਅਸੀਂ ਤਾਂ ਆਏ ਆ ਬੜੀ ਮੁਸ਼ਕਲਾਂ ਨਾਲ ਹੁਣ ਫਿਰ ਵਾਪਸ ਭੀੜ ਭੜੱਕਾ ਬੜਾ ਲੇਕਿਨ ਅਸੀਂ ਕਿਹਾ ਚਲੋ ਕੋਈ ਨਹੀਂ ਹੁਣ ਇੱਦਾਂ ਹੀ ਆਪਾਂ ਨੇ ਲੰਘ ਜਾਂਦੇ ਆ ਕੋਈ ਨਹੀਂ ਸਾਈ ਜੀ ਨੂੰ ਪਤਾ ਅਸੀਂ ਤਾਂ ਬਹੁਤ ਦੂਰੋਂ ਆ ਗਏ ਆ ਹੁਣ ਇੱਥਾਂ ਇੱਥੇ ਮਿਲਦਾ ਨਹੀਂ ਪਿਆ ਅਤੇ ਕੋਈ ਗੱਲ ਨਹੀਂ ਕੇਕ ਤੋਂ ਬਿਨਾਂ ਹੀ ਅਸੀਂ ਚੱਲ ਜਾਂਦੇ ਅਸੀਂ ਮੈਨੂੰ ਲਾਡੀ ਸਾਈ ਜੀ ਨੇ ਮੇਰੇ ਲਾਡੀ ਸਾਈ ਜੀ ਨੇ ਮੈਨੂੰ ਕੇਕ ਵੀ ਨਹੀਂ ਮੈਂ ਕੋਲਿਆ ਅਤੇ ਉੱਥੇ ਤਾਂ ਲੱਖਾਂ ਕੇਕ ਚੜ੍ਹੇ ਹੋਏ ਸੀ ਅੱਗੇ ਇੰਨੇ ਕਿਤੇ ਕੇਕ ਅਤੇ ਇੰਨੀਆਂ ਕਿਤੇ ਚੀਜ਼ਾਂ ਲੱਗੀਆਂ ਪਈਆਂ ਸੀ ਸਾਨੂੰ ਇੰਨਾ ਕੁਛ ਉੱਥੇ ਲਾਡੀ ਸਾਈ ਨੇ ਆਪਣੇ ਬਰਥਡੇ 'ਤੇ ਖਵਾਇਆ ਪਿਆਇਆ ਦੇਖੋ ਆਪਾਂ ਘੁੰਮ ਘੁੰਮਾ ਕੇ ਆਪਾਂ ਸ਼ਾਮ ਨੂੰ ਜਲੰਧਰ 6 ਵਜੇ 7:30-6 ਵਜੇ ਪਹੁੰਚੇ ਸਵੇਰ 'ਤੇ ਆਪਾਂ ਨਿਕਲੇ ਅਤੇ ਬਹੁਤ ਇੰਜੋਏ ਕੀਤਾ ਆਪਾਂ ਉਹ ਕੌਣ ਹੈ ਇੰਜੋਏ ਕਰਾਉਣ ਵਾਲੇ ਮੇਰੇ ਲਾਡੀ ਸਾਈ ਜੀ ਹੈ ਉਹਨਾਂ ਨੇ ਮੈਨੂੰ ਘਰੋਂ 8 ਦਿਨ ਕੱਢ ਹੀ ਦਿੱਤਾ ਬਾਹਰ ਹੀ ਕੱਢ ਦਿੱਤਾ ਅਤੇ 8 ਦਿਨਾਂ ਬਾਅਦ ਮੈਂ ਵੀਰਵਾਰ ਦੀ ਘਰੋਂ ਨਿਕਲੀ ਦੀ ਵੀਰਵਾਰ ਹੀ ਆਪਣੇ ਘਰ ਆਈ ਫਿਰ ਵੀਰਵਾਰ ਆ ਕੇ ਅਗਰਬੱਤੀ ਕੀਤੀ ਮੈਂ ਮੰਦਰ ਰੈਡੀਮੇਡ ਲਿਆ ਤਾਂ ਮੰਦਰ 'ਤੇ ਬਣਾਇਆ ਬਈ ਉਹਦੇ ਵਿੱਚ ਆਪਣੇ ਫੋਟੋ ਲਗਾ ਰੱਖੀ ਆਪਣੇ ਅਤੇ ਬਾਬਾ ਜੀ ਦੀ ਸਾਈਆ ਦੀ ਅਤੇ ਉਹ ਮੈਂ ਅਗਰਬੱਤੀ ਕਰਦੀ ਹੈ ਧੂਫ ਅਗਰਬੱਤੀ ਕਰਦੀ ਹੈ ਫਿਰ ਉਹ ਅਗਲੀ ਵਾਰ ਫਿਰ ਜੇਠੇ ਐਰ ਕੇ ਫਿਰ ਜੇਠਾ ਵੀਰਵਾਰ ਆਇਆ ਅਤੇ ਵੀਰਵਾਰ ਆਇਆ ਤਾਂ ਫਿਰ ਮੈਂ ਗਈ ਹੈ
हूँ मेरे लाड़ी साहब मैं बुलाते मैं जाती पी है। जय पीरा दी जय रहमत हो सारे दे उत्ते रहमत इदा जिवें मैनू होंदी है इदा ही सारे दे उत्ते पीरा दी रहमत होना।